गुड मॉर्निंग गाइस, वेलकम टू माय चैनल हार्दिक सुखमीत राय व्लॉग्स। ते गाइस आज सैटरडे आ, ते अचानक ही एक ट्रिप बन गया। मैं वैसे ना की अपने सारे दोस्तों नू, पर वो नहीं मने, उन्होंने मैनू लैन आन लगे। अही जावांगे अज हिमाचल च धर्मशाला दे नेड़े, बिल्कुल माता बंगला मुखी ते। ते बहुत अच्छा ट्रिप है, पूरी वीडियो वेख्यो, स्किप ना करो, अगे अगे करके ना वेख्यो, क्योंकि कोई भी लोकेशन है जी अच्छी लगेगी तुहाडे नाल शेयर की जाऊगी। तो मिलते हैं तुहाडे नाल आज सारा दिन। तो गाइस जैकेट पा ली है जी, कल लियांदी सी नवी, तो वेखो किदां दी लगी है, जरूर दस्यो। तो अज काम सीगा, पहले हाँ की राती एक दोस्त ने आना सीगा हिमाचल तो, उन्हां दा काम भी करना सीगा, बट वो हुण मैं किसी होर नूं कहा है भी, क्योंकि मैं ऑलरेडी एक दो काम होर सीगा अपने सहुरे परिवार वालों, वो भी करना आ, तो इस करके अज का दिन बहुत बिजी है, वह करके जाना आ, वेखते हैं की करना आ। पूजा ओके गुड बाय, मैं चलो, बच्चों ध्यान रखी ठीक है। असल च ना बच्चों कुछ नहीं पता मैं कितने चलना, मैं हार्दिक ने तो बहुत रौला पाना आ आके, तो वो गेद का पेपर से अज नहीं, तो उन्होंने मैं लैके जाना स, मैं इदा छड़ के नहीं जाना। चलते हैं हूँ, वकील साहब आ गए हैं, एडवोकेट सौरभ शैली, खोलो। गुड मॉर्निंग सर, ठीक ठाक हो सारे? अतुल जी की हाल है? चलो जी चलो जी। असल गल बाकी जो वकील साहब है सारे साड़ी वेट करते पे दूसरी गड्डी दे ही जावांगे ठीक है। बिल्कुल पूरा खलारा पिया आ कचहरी दे विच पार्टियां शार्टियां करके, ते अपने भरा वा सारे चंद्रकांत, सरीन जी, दीपक जी, विशाल जी, प्रिंस जी, प्रिंस सुनील जी, सुनील डोगरा जम्मू तो ने, भारत जी, बासा साहब, मट्टू साहब, डोगरा साहब दिख रहे हेठ। तो चलो मेरे नाल सौरभ शैली एडवोकेट साहब, तो चलिए सारे जने, चलो जी। माता बगला मुखी दे कचहरी तो साडी, कचहरी तो साडे चाले पै गए, फोग बहुत है, आराम नाल तुहानू ट्रिप दिखाने पूरा अज दा। आजो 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 सारे जने, इस आई रोड लांगे अज गुरदासपुर तो मुकेरिया, मुकेरिया तो तलवाड़ा। मेरे नाल है विशाल, सरीन जी, एडवोकेट डोगरा साहब, मट्टू साहब, ते अगे हैगे शैली जी, ते अतुल जी, ते मुकेरिया तो अही तलवाड़े, तलवाड़े तो अही पहाड़ां ते चढ़ जांगे। उधर दा जिहड़ा ज्यादा लोकेशन अच्छी आ पहाड़ां दी, छोटे छोटे पिंड आंदे आ, जो भी होएगा तुहानू दिखाया जाएगा। गाइस इत्थे हाईवे ते खड़े आ, जिहड़ा हाईवे धारीवाल वाला आ, ते थोड़ी गड्डी च हवा घट सी, वह भरवाने आ। ते गाइस सौरभ शैली कार च डिया हवा भरन, ते तुसीं धुंद वेख सकदे हो किन्नी फोग आ रोड दे उत्ते। ते गाइस दरिया दे उत्ते पहुंच गया मकेरियां वाले, ते जिहड़ा विनोद करने वालों बनवाया गया सी। ते गाइस अहीं मकेरियां लाइट वाले चौंक च पहुंच गए आ, हुण अहीं मुकेरियां पहुंच गए आ, मुकेरियां अही टर्न लै लिया इथों तलवाड़ा रोड ते, तलवाड़ा इथों करीब 26 किलोमीटर आ, ते फिर अही उथों अगो पहाड़ां ते चढ़ जांगे, तुहानू दिखा दिंदे आ। गाइस हुण अही तलवाड़ा रोड ते खलोते आ, दूसरी कार सीगी इत्थे मेरे पिछे लगी हुई आ, उह साडी वेट कर रहे सीगे, ते सारे भरा अपने खलोते आ पिछे, ठीक हो? बहुत तेज क्यों आए हो? तेज क्यों आए हो? सर तुसीं स्लो आए हो, अहीं बिल्कुल आराम नाल आए, ज्यादा स्लो आए। चलो ठीक है, खड़े हां स्पेशल तंदूरी नान छक रहे हां, अज की हाल है? ठीक हो? ते तुहानू दिखा ਜਈ ਹੁਣ ਇੱਥੇ ਮਕੇਰੀਆ ਰੋਡ ਦੇ ਕਤਨਾ ਕਲਾਸਿਕ ਬੇਕਰੀ ਤੇ ਖੜੇ ਸੀਗੇ, ਤੇ ਹੀ ਲੈ ਲਿਆ ਕਿਉਂਕਿ ਚਾਹ ਪੀਣੀ ਅੱਗੇ ਪਹਾੜਾਂ ਦੇ ਖਲੋ ਕੇ, ਤੇ ਮਟਰ ਲੈ ਲਿਆ ਨਾਲ ਲੈ ਲਿਆ। ਲੱਗਦਾ ਇਹਨਾਂ ਨੇ ਮਕੇਰੀਆਂ ਹੀ ਰਹੇ ਨਾ, ਮੈਂ ਗਾਂ ਕਿਤੇ ਵੀ ਨਹੀਂ ਜਾਣਾ, ਹੁਣ ਪਿੱਛੇ ਰੋਹ ਪੀਣ ਲੱਗ ਪਏ ਆ। ਤੇ ਗਾਈਸ ਬਚਪਨ ਦੀਆਂ ਯਾਦਾਂ ਤੁਹਾਡੇ ਨਾਲ ਤਾਜ਼ੀਆਂ ਕਰਦੇ ਆ। बैठो मोटू साहब। ते गाइस 12:15 हो गए, तो अजे मकेरियां थोड़ा लेट हो गया,
ਗਾਇਜ਼ ਅਸੀਂ ਦੌਲਤਪੁਰ ਪਹੁੰਚ ਗਏ ਆ। ਦੌਲਤਪੁਰ ਦਾ ਬਾਜ਼ਾਰ ਆ। ਇੱਥੇ ਰਸਤੇ ਦੇ ਵਿੱਚ ਰੁਕੇ ਸੀਗੇ ਵਿਨੋਦ ਹੋ ਰਹੀ, ਉਹਨਾਂ ਦੇ ਲਾਗੇ ਅਸੀਂ ਵੀ ਖਲੋ ਗਏ ਆ। ਤੇ ਚਲੀਏ ਫਿਰ, ਪਾਈਏ ਗਾਂ ਦੇ ਚਾਲੇ। ਜੈ ਮਾਤਾ ਦੀ। ਆ ਜਾਓ ਦੀਪਕ ਜੀ, ਚਲੀਏ ਜੀ। ਇੱਥੋਂ ਚੱਲਦੇ ਆ ਅੱਗੇ ਤੇ ਫਿਰ ਤੁਹਾਨੂੰ ਵਿਖਾਉਂਦੇ ਇੱਕ ਅੱਛੀ ਲੋਕੇਸ਼ਨ। ਤੇ ਗਾਈਸ ਹੁਣ ਅੱਛੀਆਂ ਅੱਛੀਆਂ ਲੋਕੇਸ਼ਨਾਂ ਵਿਖਾਉਂਦੇ ਆ ਤੁਹਾਨੂੰ। ਹੁਣ ਆ ਗਿਆ ਮੈਂ ਅੱਗੇ। ਤੇ ਗਾਈ ਚੰਦਰਕਾਂਤ ਹੋਣਾ ਇੱਥੇ ਲੰਗਰ ਲਾਏ ਦਾ ਪਿੱਛੇ। ਤੇ ਗਾਈ ਕਰੀਬ 3 ਕਿਲੋਮੀਟਰ ਰਹਿ ਗਿਆ ਇੱਥੋਂ ਮਾਤਾ ਚਿੰਤਪੁਰਨੀ ਦਾ ਮੰਦਿਰ। ਧਰਮਸ਼ਾਲਾ ਇੱਥੋਂ ਰਾਈਟ, ਜਵਾਲਾ ਜੀ, ਇਹ ਜਵਾਲਾ ਜੀ ਰੋਡ। ਆਹ ਦੇਖੋ ਜੀ ਗੇਟ ਆ ਗਿਆ ਮਾਤਾ ਚਿੰਤਪੁਰਨੀ ਦਾ। ਇਹ ਜਗ੍ਹਾ ਤੇ ਰੁਕਣ ਦਾ ਕਾਰਨ ਸੀਗਾ ਕਿਉਂਕਿ ਐਡਵੋਕੇਟ ਸਾਹਿਬ ਕਹਿੰਦੇ ਸੀਗੇ ਵੀ ਬਾਹਰ ਤੋਂ ਹੀ ਅਸੀਂ ਮੱਥਾ ਟੇਕਣਾ ਆ ਮਾਤਾ ਚਿੰਤਪੁਰਨੀ ਦੇ। ਹਾਂ ਇਹ ਗੇਟ ਹੀ ਹੈ, ਬਿਲਕੁਲ ਪਿੱਛੇ ਸਾਡੇ ਗੇਟ ਹੈਗਾ ਆ। ਤੇ ਹੁਣ ਅਸੀਂ ਚੱਲੇ ਹਾਂ ਮਾਤਾ ਬੰਗਲਾ ਮੁਖੀ ਤੇ। ਗਾਈਜ਼ ਇੱਥੋਂ ਯੂ ਟਰਨ ਲੈ ਲਿਆ ਆ ਕਿਉਂਕਿ ਇੱਥੋਂ ਇਹਨਾਂ ਨੇ ਮੱਥਾ ਟੇਕਣਾ ਸੀਗਾ, ਟੇਕ ਲਿਆ ਤੇ ਹੁਣ ਚੱਲਦੇ ਹਾਂ ਮਾਤਾ ਬੰਗਲਾ ਮੁਖੀ। ਇੱਥੋਂ ਕਰੀਬ ਮਾਤਾ ਚਿੰਤਪੁਰਨੀ ਤੋਂ ਅੱਧਾ ਘੰਟਾ ਲੱਗੂਗਾ ਮਾਤਾ ਬੰਗਲਾ ਮੁਖੀ ਦੇ ਮੰਦਰ 'ਚ ਜਾਣ 'ਤੇ। ਸਟੇਸ਼ਨ ਵੇਖ ਸਕਦੇ ਹੋ ਪਹਾੜਾਂ ਦੀ, ਬਹੁਤ ਪਿਆਰੀ ਆ। ਮੱਟੂ ਸਾਹਿਬ ਦੀ ਥੋੜ੍ਹੀ ਤਬੀਅਤ ਹੋਈ ਹੈ ਢਿੱਲੀ। ਮੱਟੂ ਸਾਹਿਬ ਕੀ ਗੱਲ ਆ, ਤਬੀਅਤ ਢਿੱਲੀ ਹੋ ਗਈ ਆ? ਮੱਟੂ ਸਾਹਿਬ ਦਾ ਹੋ ਰਿਹਾ ਮਨ ਖਰਾਬ ਤੇ ਆ ਨਾਲ ਹੀ ਇੱਕ ਬੜੀ ਵਧੀਆ ਹੈਗੀ ਆ, ਕੀ ਕਹਿੰਦੇ ਆ, ਨਹੀਂ ਉਹ ਅੱਗੇ ਤਿੰਨ ਝੰਡੇ ਝੁੰਡੇ ਲੱਗੇ ਦੇ ਆ, ਉੱਥੇ ਜਾ ਕੇ ਤੁਹਾਨੂੰ ਕਰਾਉਂਦੇ ਆ ਤੁਹਾਡੀ ਸੈਟਿੰਗ। ਅਤੇ ਗਾਈਜ ਕਾਰ ਪਿੱਛੇ ਆ, ਆ ਜਾਓ ਅੱਗੇ। ਅਤੇ ਇੱਥੇ ਰੁਕਦੇ ਹਾਂ ਹੁਣ ਅਸੀਂ। ਗਾਈਜ ਇੱਥੇ ਰੁਕੇ ਹਾਂ, ਤੁਸੀਂ ਦੇਖ ਸਕਦੇ ਛੋਟੀ ਜਿਹੀ ਦੁਕਾਨ ਆ, ਇੱਥੋਂ ਮੈਗੀ ਵਗੈਰਾ ਤੁਸੀਂ ਲੈ ਸਕਦੇ ਹੋ। ਮੱਟੂ ਸਾਹਿਬ ਕੀ ਲੈਣਾ ਆ? ਮੈਗੀ ਹਰ ਤਰ੍ਹਾਂ ਦੀ ਬਣਾ ਦਿੰਦੇ ਹੋ? ਐਗ ਮੈਗੀ ਵੀ, ਮੈਗੀ ਸਿੰਪਲ ਵੀ, ਹੈ ਨਾ? ਅਤੇ ਭਾਈ ਸਾਹਿਬ ਕੋਲ ਖਾਵਾਂਗੇ ਪਰਾਂਠਾ। ਮੇਰਾ ਗੋਭੀ ਵਾਲਾ ਮਿਕਸ ਕਰਨਾ ਮਿਰਚ ਤੇ, ਠੀਕ ਆ? 3 ਮੈਗੀ। ਅਤੇ ਗਾਈਜ਼ ਹੁਣ ਇੱਥੇ ਬਹਿ ਗਏ ਹਾਂ ਧੁੱਪ ਦੇ ਵਿੱਚ ਤਾਂ ਛਕਦੇ ਹਾਂ ਪਰੌਂਠੇ। ਭਾਈ ਸਾਹਿਬ ਨੇ ਮੈਗੀ ਤਿਆਰ ਕਰਨ ਲਈ ਪਾਇਆ ਪਿਆਜ਼, ਲੋਕਲ ਮਸਾਲੇ। ਕੜਛੀ ਮੈਂ ਹਿਲਾ ਦਿੰਦਾ ਆ। ਇਸ ਟਮਾਟਰ ਪੈ ਗਿਆ, ਟਮਾਟਰ ਨੂੰ ਇਹਦੇ 'ਚ ਕਰਦੇ ਹਾਂ। ਤੁਹਾਡੀ ਐਂਟਰੀ ਰਸੋਈ ਤੋਂ ਬਾਹਰ ਆ, ਚਲੋ ਬਾਹਰ, ਕਿਉਂਕਿ ਇੱਥੇ ਸਿਰਫ ਸ਼ੈਫ ਰਹਿ ਸਕਦੇ ਆ। ਮੈਂ ਕੁਕਿੰਗ ਕਰਨਾ ਤੇ ਮੈਂ ਹੀ ਅੰਦਰ ਰਹਿ ਸਕਦਾ, ਮੱਟੂ ਸਾਹਿਬ ਦਾ ਤਾਂ ਕੋਈ ਕੰਮ ਨਹੀਂ ਹੈਗਾ ਅੰਦਰ। ਆ ਨਿੰਬੂ ਘੋਲ ਘੋਲ ਕੇ ਪੀਂਦੇ ਪਏ ਨੀ ਹੁਣ। ਤੇ ਹੁਣ ਇਹਦੇ ਵਿੱਚ ਗਾਜਰਾਂ ਕੱਟ ਕੇ ਥੋੜੀਆਂ ਪਾ ਤੀਆਂ, ਥੋੜਾ ਪਾਤਾ ਪਾਣੀ, ਇਹਨੂੰ ਵੀ ਕਰਨੇ ਆਦੀ ਸੈਟਿੰਗ ਜ਼ਰਾ। ਥੋੜੇ ਹਰੇ ਮਟਰ ਆ ਗਏ ਆ ਜੀ, ਕੁਝ ਜ਼ਿਆਦਾ ਦਿਆਲ ਹੋਏ ਤੇ ਹਰੇ ਮਟਰ ਹੋਰ ਪਾ ਦਿੱਤੇ ਆ। ਪਰਾਂਠਾ ਮੈਂ ਕਰ ਦਿੱਤਾ ਕੈਂਸਲ ਤੇ ਮੈਗੀ 4 ਕਰ ਦਿੱਤੀ ਆ ਕਿਉਂਕਿ ਬ੍ਰੈਡ ਮੇਰੇ ਕੋਲ ਹੈਗੇ ਆ ਪਏ ਤੇ ਬ੍ਰੈਡ ਛਕਦੇ ਆ ਨਾਲ। 4 ਮੈਗੀ ਇਹਦੇ ਵਿੱਚ ਪੈ ਗਈ ਆ। ਤੇ ਭਾਜੀ ਜਦ ਮੇਰੀ ਮੈਗੀ ਪਾਓਗੇ ਨਾ ਇਹਨੂੰ ਪਾ ਕੇ ਦੇ ਦਿਓ, ਮੈਂ ਐਕਸਟਰਾ ਮਿਰਚਾਂ 2 ਪਵਾਉਣੀ ਇਹਦੇ ਵਿੱਚ, ਠੀਕ ਆ? ਇਹ ਮੇਰੀ ਸਾਰੀ ਵਕੀਲਾਂ ਦੀ ਗੈਂਗ ਬੈਠੀ ਆ ਜਿਹੜੀ ਬੜੀ ਕੀ ਕਹਿੰਦੇ ਆ ਹੋਣਹਾਰ ਆ ਭਾਜੀ। ਓ ਫੋਨ ਆ ਗਿਆ ਸੀ ਵਿੱਚ। ਤੇ ਗਾਈਜ਼ ਤੁਸੀਂ ਵੇਖ ਸਕਦੇ ਹੋ ਮੈਗੀ ਬਹੁਤ ਜ਼ਬਰਦਸਤ ਬਣੀ ਹੈ ਭਾਜੀ, ਬਹੁਤ ਵਧੀਆ। ਬ੍ਰੈਡ ਛਕਾਂਗੇ ਸਾਰੇ ਜਾਣੇ, ਬਿਲਕੁਲ ਪਲੇਟਾਂ 'ਚ ਲੱਗ ਗਈ ਆ। ਸਾਰੇ ਆਪਣੇ ਵਕੀਲ ਭਰਾ ਬਹਿ ਕੇ ਕਰ ਰਹੇ ਲੰਚ, ਬਰਾਊਨ ਬ੍ਰੈਡ ਵਿਦ ਮੈਗੀ। ਸਾਰੇ ਜਾਣੇ ਕਾਰ 'ਚ ਬਹਿ ਗਏ ਜਾ ਕੇ, ਮੈਂ ਤੇ ਵਿਸ਼ਾਲ ਜੀ ਪੀ ਰਹੇ ਹਾਂ ਚਾਹ ਦਾ ਕੱਪ, ਆਰਾਮ ਨਾਲ ਪੀ ਕੇ ਜਾਂਦੇ ਹਾਂ। ਗਾਈਸ ਤੁਸੀਂ ਵੇਖ ਸਕਦੇ ਹੋ ਅਸੀਂ ਮੰਦਰ ਦੀ ਲੋਕੇਸ਼ਨ ਤੁਹਾਨੂੰ ਉੱਪਰੋਂ ਦਿਖਾ ਰਹੇ ਹਾਂ। ਕਾਫੀ ਜ਼ਿਆਦਾ ਹੈਗਾ ਆ, ਹਵਨ ਵਗੈਰਾ ਹੋ ਰਹੇ ਇੱਥੇ। ਸਾਡੇ ਦੋਸਤ ਜਿੰਨੇ ਵੀ ਹੈਗੇ ਆ ਕਾਫੀ ਮੰਨਦੇ ਆ ਮਾਤਾ ਜੀ ਨੂੰ, ਅਤੇ ਉਹਨਾਂ ਦੇ ਨਾਲ ਆਏ ਅੱਜ ਅਸੀਂ ਵੀ। ਅਤੇ ਗਾਈਸ ਕਾਰ ਇੱਥੇ ਪਾਰਕ ਕਰ ਦਿੱਤੀ ਆ, ਸ਼ੈਲੀ ਹੋਰਾਂ ਨੇ ਗੱਡੀ ਦੇ ਅੰਦਰ ਹੀ ਲਾ ਲਏ ਆਪਣੇ
ਬੂਟ ਵਗੈਰਾ ਹੁਣ ਚਲਦੇ ਹਾਂ ਥੱਲੇ ਵੇਖਦੇ ਹਾਂ ਕੀ ਮਾਹੌਲ ਚੱਲ ਹੈਗਾ ਹੈ ਨੀਚੇ ਦਾ ਗਾਈਸ ਸਾਰੇ ਜਾਣੇ ਆਲਰੇਡੀ ਇੱਥੇ ਆ ਚੁੱਕੇ ਤੁਸੀਂ ਟੇਕ ਲਿਆ ਮੱਥਾ ਚਲੋ ਜੀ ਆਓ ਮੱਟੂ ਸਾਹਿਬ ਉੱਡਦੇ ਹੀ ਆਉਂਦੇ ਪਏ ਆ ਗਾਈਸ ਆ ਐਂਟਰੀ ਹੈਗੀ ਆ ਐਂਟਰੀ ਪੁਆਇੰਟ ਮਾਤਾ ਦੇ ਮੰਦਿਰ ਦਾ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਪਿਆਰਾ ਵਾਈਬ੍ਰੇਸ਼ਨ ਹੈਗੀ ਇੱਥੋਂ ਦੀ ਅਤੇ ਸਭ ਤੋਂ ਪਹਿਲੇ ਇੱਥੇ ਬੂਟ ਵਗੈਰਾ ਉਤਾਰਦੇ ਹਾਂ ਆਪਣੇ ਬੂਟ ਵਗੈਰਾ ਇੱਥੇ ਲਾ ਲਈਏ ਇਨਕੁਆਇਰੀ ਕਾਊਂਟਰ ਹੈ ਨੰਬਰ ਇੱਕ ਜਿੱਥੋਂ ਤੁਸੀਂ ਪਹਿਲੇ ਆਪਣੀ ਸਨੈਪ ਕਰਾਓਗੇ ਸਨੈਪ ਕਰਾਉਣ ਤੋਂ ਬਾਅਦ ਆਪਣਾ ਆਧਾਰ ਕਾਰਡ ਦੱਸੋਗੇ ਕਿੰਨੇ ਜਾਣੇ ਆਏ ਹੋ ਉਹਦੇ ਬਾਰੇ ਦੱਸੋਗੇ ਉਸ ਤੋਂ ਬਾਅਦ ਤੁਹਾਡੀ ਐਂਟਰੀ ਜਿਹੜੀ ਇੱਥੋਂ ਹੋਊਗੀ ਚਲੋ ਜੀ ਅਤੇ ਗਾਈਸ ਤੁਸੀਂ ਦਰਸ਼ਨ ਕਰ ਸਕਦੇ ਹੋ ਮਾਤਾ ਬੰਗਲਾ ਮੁਖੀ ਹਿਮਾਚਲ ਪ੍ਰਦੇਸ਼ ਇਹ ਹਵਨ ਕੁੰਡ ਹੈ ਜਿੱਥੇ ਹਵਨ ਹੁੰਦੇ ਆ ਇਹ ਮੁੱਖ ਮੰਦਰ ਆ ਗਾਈਸ ਜਿੱਥੇ ਸਾਰੇ ਜਣੇ ਮੱਥਾ ਟੇਕਦੇ ਆ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਜਿਹੜੀ ਮਾਤਾ ਬੰਗਲਾ ਮੁਖੀ ਦਾ ਮੰਦਰ ਆ ਇਹ ਜਿਹੜਾ ਇਹ ਪ੍ਰਸਿੱਧ ਹੈਗਾ ਆ ਇਹਨੂੰ ਸ਼ਿਵ ਦਾ ਅੱਠਵਾਂ ਮਾਂ ਦਾ ਅਵਤਾਰ ਕਿਹਾ ਜਾਂਦਾ ਆ ਜੋ ਮੈਨੂੰ ਇੱਥੋਂ ਆ ਕੇ ਪਤਾ ਲੱਗਾ ਆ ਅਤੇ ਜ਼ਿਆਦਾ ਇਨਫੋਰਮੇਸ਼ਨ ਤਾਂ ਨਹੀਂ ਹੈਗੀ ਮੇਰੇ ਕੋਲ ਇੱਥੋਂ ਦੀ ਕਿਉਂਕਿ ਅੱਠਵੀਂ ਮਾਤਾ ਦਾ ਤੁਸੀਂ ਕਹਿ ਸਕਦੇ ਹੋ ਵੀ ਸੱਤ ਮਾਤਾ ਜਿਵੇਂ ਦੱਸਦੇ ਆ ਹੁਣ ਹੁੰਦੇ ਆ ਜੇ ਕਿਸੇ ਨੇ ਵਿਜੇ ਪ੍ਰਾਪਤ ਕਰਨੀ ਆ ਸ਼ਤਰੂਆਂ 'ਤੇ ਵਿਜੇ ਪ੍ਰਾਪਤ ਕਰਨੀ ਆ ਉਹਦੇ ਰਿਗਾਰਡਿੰਗ ਇੱਥੇ ਹਵਨ ਕਰਾਏ ਜਾਂਦੇ ਆ ਅਤੇ ਹਵਨ ਕਰਾਉਣ ਦੀ ਇੱਥੇ ਸਪੈਸੀਫਿਕਲੀ ਫੀਸ ਵੀ ਹੁੰਦੀ ਆ ਹਰ ਹਵਨ ਦਾ ਆਪਣਾ ਆਪਣਾ ਖਰਚਾ ਹੁੰਦਾ ਤੁਸੀਂ ਕਿਹੋ ਜਿਹਾ ਹਵਨ ਕਰਾਉਣਾ ਆ ਉਹ ਸਾਰਾ ਤੁਹਾਨੂੰ ਇੱਥੇ ਦੱਸ ਦਿੱਤਾ ਜਾਂਦਾ ਆ ਗਾਈਸ ਤੁਸੀਂ ਵੇਖ ਸਕਦੇ ਹੋ ਮੇਰੇ ਸਾਹਮਣੇ ਬਿਲਕੁਲ ਆਹ ਮੰਦਰ ਆ ਪ੍ਰਾਚੀਨ ਮੰਦਰ ਇਹ ਹਵਨ ਕੁੰਡ ਬਣੇ ਹੋਏ ਆ ਸਾਰੇ ਇੱਧਰ ਹਵਨ ਚੱਲ ਰਹੇ ਆ ਤੁਸੀਂ ਵੇਖ ਸਕਦੇ ਹੋ ਸਾਰੇ ਸਾਰੇ ਜਾਣੇ ਜੋ ਵੀ ਆਪਣੀਆਂ ਮਨੋਕਾਮਨਾ ਕਹਿ ਲਓ ਤੁਸੀਂ ਪੂਰੀਆਂ ਕਰਾਉਣਾ ਚਾਹੁੰਦੇ ਜਾਂ ਕਿ ਸ਼ਤਰੂ 'ਤੇ ਵਿਜੇ ਪ੍ਰਾਪਤ ਕਰਨਾ ਚਾਹੁੰਦੇ ਪੋਲੀਟੀਕਲ ਬੰਦੇ ਗਾਈਸ ਇੱਥੇ ਬਹੁਤ ਜ਼ਿਆਦਾ ਆਉਂਦੇ ਆ ਅਤੇ ਆਹ ਤੁਹਾਨੂੰ ਮੈਂ ਮੰਦਰ ਦਾ ਪੂਰੀ ਲੋਕੇਸ਼ਨ ਦੱਸ ਦਿੱਤੀ ਆ ਤੁਹਾਨੂੰ ਅੱਛੀ ਲੱਗੀ ਤਾਂ ਕਮੈਂਟ ਕਰਿਓ ਲਾਈਕ ਕਰਿਓ ਸ਼ੇਅਰ ਕਰਿਓ ਅਤੇ ਇਸ ਚੈਨਲ ਹਾਰਦਿਕ ਸੁਖਮੀਤ ਰਾਏ ਵਲੋਗਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤੋਂ ਹੀ ਮੁੱਖ ਮੰਦਰ ਵੇਖ ਸਕਦੇ ਹੋ ਜਿੱਥੇ ਸਾਰੇ ਜਾਣੇ ਮੱਥਾ ਟੇਕਦੇ ਹੈਗੇ ਆ ਚਲੋ ਚਲੋ ਅਤੇ ਗਾਈਸ ਇੱਥੋਂ ਦਾ ਕੰਮ ਸਾਡਾ ਆਲਰੇਡੀ ਕੰਪਲੀਟ ਹੋ ਜਾਵੇ ਹੁਣ ਮੈਂ ਤਾਂ ਮੱਟੂ ਸਾਹਿਬ ਚਲਦੇ ਹਾਂ ਥੋੜ੍ਹਾ ਬਾਜ਼ਾਰ ਤਾਂ ਵੇਖਦੇ ਹਾਂ ਅਤੇ ਕੁਛ ਖਰੀਦਣ ਵਾਲਾ ਹੋਏਗਾ ਜ਼ਰੂਰ ਖਰੀਦ ਕੇ ਜਾਂਦੇ ਹਾਂ ਬੱਚਿਆਂ ਲਈ ਪੂਜਾ ਲਈ ਅਤੇ ਗਾਈਸ ਤੁਸੀਂ ਇਹ ਲੋਕੇਸ਼ਨ ਤੋਂ ਵੀ ਮੰਦਿਰ ਦਾ ਮੰਦਿਰ ਦੇ ਦਰਸ਼ਨ ਕਰ ਸਕਦੇ ਹੋ ਉੱਪਰ ਸਾਡੀ ਕਾਰ ਲੱਗੀ ਹੋਈ ਆ ਗਾਈਸ ਆਹ ਇੱਕ ਸ਼ੋਪ ਸੀਗੀ ਬੜੀ ਵਧੀਆ ਔਰ ਇੱਥੇ ਆਹ ਜੈਕਟਸ ਵਗੈਰਾ ਗਰਮ ਲੱਗੀਆਂ ਹੋਈਆਂ ਸੀ ਅੱਛੀਆਂ ਲੱਗੀਆਂ ਅਤੇ ਆਹ ਇੱਕ ਜੈਕਟ ਲਿੱਤੀ ਆ ਬਹੁਤ ਪਿਆਰੀ ਲੱਗੀ ਆ ਬਹੁਤ ਹੀ ਜ਼ਿਆਦਾ ਗਰਮ ਆ ਅਤੇ ਗਾਈ ਸ਼ਾਮ ਨੂੰ ਜਿਹੜਾ ਮਾਹੌਲ ਹੈ ਪਹਾੜਾਂ ਦਾ ਹੋਰ ਵੀ ਜ਼ਿਆਦਾ ਖੂਬਸੂਰਤ ਬਣ ਜਾਂਦਾ ਆ ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ ਕੁਛ ਸਾਰੇ ਜਿੰਨੇ ਵੀ ਪੀਰ ਪੈਗੰਬਰ ਹੋਏ ਆ ਸਾਰੇ ਹੀ ਪਹਾੜਾਂ ਨੂੰ ਬਹੁਤ ਪਸੰਦ ਕਰਦੇ ਰਹੇ ਆ ਅਤੇ ਵੈਸੇ ਵੀ ਇਨਸਾਨ ਜੰਗਲਾਂ ਤੋਂ ਆਇਆ ਆ ਅਤੇ ਹਰ ਬੰਦਾ ਆਪਣੇ ਮੂਲ ਦੇ ਵਿੱਚ ਜਾਂਦਾ ਆ ਇਸ ਕਰਕੇ ਹਰ ਇਨਸਾਨ ਨੂੰ ਜੰਗਲ ਬਹੁਤ ਪਸੰਦ ਹੁੰਦੇ ਆ ਪਹਾੜ ਬਹੁਤ ਪਸੰਦ ਹੁੰਦੇ ਆ ਗਾਈਸ ਫਾਈਨਲੀ ਇੱਥੋਂ ਜਾਣ ਦਾ ਟਾਈਮ ਆ ਗਿਆ ਆ ਅਤੇ ਚੱਲਦੇ ਹਾਂ ਹੁਣ ਫਿਰ ਕਦੀ ਆਵਾਂਗੇ ਦੁਬਾਰਾ ਇੱਥੇ ਪਹਾੜਾਂ 'ਚ ਤਾਂ ਵੈਸੇ ਵੀ ਘੁੰਮਣਾ ਆਪਣਾ ਸ਼ੌਂਕ ਆ ਅਤੇ ਸ਼ੌਂਕ ਜਿਹੜਾ ਵਾ ਨਾ ਜਦੋਂ ਤੱਕ ਸਾਹ ਹੈਗੇ ਉਦੋਂ ਤੱਕ ਤਾਂ ਚਲਾਵਾਂਗੇ ਬਾਕੀ ਰੱਬ ਰਾਖਾ ਅਤੇ ਆਹ ਮੇਰੇ ਪਿੱਛੇ ਮੇਰੇ ਦੋਸਤ ਆ ਓਏ ਮੇਰੀ ਤੁਸੀਂ ਮਜ਼ਾਕ ਨਾ ਉਡਾਓ ਅਤੇ ਮਜ਼ਾਕ ਉਡਾਉਂਦੇ ਆ ਅਤੇ ਹੁਣ ਛੱਕਦੇ ਆ ਬੰਦ ਫਿਰ ਚੱਲਦੇ ਆ ਚਣੇ ਆਲਰੇਡੀ ਬਣੇ ਹੋਏ ਆ ਇਹਨਾਂ ਨੂੰ ਹਿਲਾਓ ਚਣਿਆਂ ਨੂੰ ਬੰਦ ਜਿਹੜੇ ਆ ਉਹ ਬਿਲਕੁਲ ਗਰਮ ਹੋ ਗਏ ਆ ਹੁਣ ਖਾਂਦੇ ਆ ਬੰਦ ਆਹ ਵੇਖੋ ਅਤੁਲ ਅਤੁਲ ਪਾ ਭੰਗੜਾ ਅਤੁਲ ਨੇ ਬਹੁਤ ਡਾਂਸ ਕੀਤਾ ਆ ਪਿੱਛੇ ਮਾਤਾ ਦਾ ਮੰਦਰ ਆ
ਭਾਜੀ ਤੁਹਾਨੂੰ ਕਿੰਨੀ ਦੇਰ ਹੋ ਗਿਆ ਬੰਦ ਲਗਾਉਂਦੇ? ਕਿਤਨੇ ਸਾਲ ਹੋ ਗਏ? 20 ਸਾਲ ਹੋ ਗਏ। ਤੋ 20 ਸਾਲ ਸੇ ਯਹੀ ਕੰਮ ਕਰ ਰਹੇ ਹੋ? ਇਧਰ ਹੀ ਜਾਂ ਕਹੀਂ ਹੋਰ ਵੀ ਕਰਤੇ ਥੇ ਪਹਿਲੇ? ਪਹਿਲੇ ਜਵਾਲਾ ਜੀ ਕਰਤੇ। ਪਹਿਲੇ ਜਵਾਲਾ ਜੀ। ਤੋ ਆਪ ਇਧਰ ਗਏ ਹੋ ਕੇ ਜਾਂ ਹਿਮਾਚਲ ਗਏ ਹੋ ਨਾ? 20-22 ਸਾਲ ਹੋ ਗਏ ਹਿਮਾਚਲ ਗਏ। ਚਲੋ ਜੀ ਲਗਾਓ ਫਿਰ, ਬੰਦ ਛਕਦੇ ਆ ਜਾਓ, ਛਕ ਲੋ ਵਿਦ ਐਕਸਟਰਾ ਹਰੀ ਮਿਰਚ ਜੀ। ਚਲੀਏ ਫਿਰ ਘਰ ਨੂੰ। ਹਾਂਜੀ ਹਾਂਜੀ ਚਲੋ ਭਾਜੀ। ਕਿੱਦਾਂ ਲੱਗਾ ਆ ਕੇ? ਬਹੁਤ ਵਧੀਆ ਲੱਗਾ ਦਰਸ਼ਨ। ਲੋਕੇਸ਼ਨ ਰਾਣੀ ਦੇ? ਹਾਂ। ਲੋਕੇਸ਼ਨ ਕਿੱਦਾਂ ਲੱਗੀ? ਬਹੁਤ ਸੋਹਣੀ ਲੋਕੇਸ਼ਨ, ਅਲਟੀਮੇਟ ਲੋਕੇਸ਼ਨ ਆ ਹਨਾ। ਬਹੁਤ ਮਜ਼ਾ ਆਇਆ। ਚਲੋ ਚੱਲਦੇ ਹਾਂ ਬਟਾਲੇ ਨੂੰ। ਰਸਤੇ ਚਾਹ ਸ਼ਾਹ ਪੀਨੇ ਆ ਢਾਬੇ ਨੂੰ ਬਹਿਦੇ। ਪਹਾੜਾਂ ਦੇ ਨਜ਼ਾਰੇ ਮੱਟੂ ਦੇ ਨਾਲ। ਕਰੀਬ ਪਿਛਲੇ ਅੱਧੇ ਘੰਟੇ ਦੇ ਅਸੀਂ ਜਾਮ ਚ ਫਸੇ ਹੋਏ ਆ। ਤੇ ਗਾਈਸ ਇੱਕ ਛੋਟੇ ਜਿਹੇ ਨੀ ਰੈਸਟੋਰੈਂਟ ਦੇ ਰੁਕੇ। ਤੇ ਗਾਈਸ ਇੱਕ ਰੈਸਟੋਰੈਂਟ ਦੇ ਰੁਕੇ ਆ ਤੇ ਤੁਹਾਨੂੰ ਦਿਖਾ ਦਿੰਦੇ ਹੁਣੇ ਖਾਣਾ ਖਾਣ ਲੱਗੇ ਆ। ਤਕਰੀਬਨ ਗੁਰਦਾਸਪੁਰ ਪਹੁੰਚ ਗਏ ਸੋਲ ਪਿੰਡ ਦੇ ਲਾਗੇ। ਤੇ ਫੋਗ ਬਹੁਤ ਜ਼ਿਆਦਾ ਆ, ਸਾਰੇ ਜਣੇ ਧਿਆਨ ਰੱਖੋ ਆਪਣਾ, ਅੱਛੇ ਢੰਗ ਦੇ ਨਾਲ ਚਲਾਓ ਆਪਣੀ ਕਾਰ। ਇਹ ਬਹੁਤ ਮੈਨੂੰ ਸਤਾ ਰਹੇ ਪਲਿਆਂ ਦਾ, ਮੈਂ ਕਰ ਜਾ। ਕਾਰ ਨੂੰ ਸਹੀ ਢੰਗ ਨਾਲ ਚਲਾਓ, ਫੋਗ ਦੇ ਵਿੱਚ ਸਲੋ ਚਲਾਓ। ਓਕੇ, ਮਿਲਦੇ ਹੁਣੇ। ਗਾਈਜ ਆਹ ਰੈਸਟੋਰੈਂਟ ਆ ਸਿਟੀ ਫੂਡ, ਫੋਗ ਕਾਫੀ ਆ, ਤੁਹਾਨੂੰ ਦੱਸ ਦਿੰਦੇ ਹਾਂ, ਬਾਹਰ ਦੀ ਫੋਗ ਵੀ ਦਿਖਾ ਦਿੰਦੇ ਹਾਂ। ਸਿਟੀ ਫੂਡ ਰੈਸਟੋਰੈਂਟ, ਮਾਹੌਲ ਵੇਖ ਲੈ ਤੁਹਾਨੂੰ। ਗਾਈਜ ਬੜੀ ਵਧੀਆ ਚੀਜ਼ ਲੱਗੀ ਹੈ, ਰੈਸਟੋਰੈਂਟ ਦੇ ਵਿੱਚ ਆਉਣਾ ਬੈਲ ਮਾਰ ਕੇ। ਵਾਹ ਮੱਟੂ ਸਾਹਿਬ, ਇੱਕ ਵਾਰੀ ਫਿਰ ਬੱਲੇ ਬੱਲੇ ਬੱਲੇ, ਫਿਰ ਉਹ ਬਸ ਕਰ, ਬਾਬਾ ਨਾਰਾਜ ਕਰਨਾ ਹੀ, ਖਾ ਲਈ ਉਹਨੂੰ ਕੁਛ। ਅੰਦਰ ਆ ਗਏ ਹਾਂ, ਭੁੱਖ ਬੜੀ ਲੱਗੀ ਦੀ ਆ, ਖਾਣਾ ਆਉਣ 'ਚ ਟਾਈਮ ਲੱਗਣਾ। ਅਤੇ ਤੁਹਾਨੂੰ ਦੱਸਦੇ ਅਸੀਂ ਕਿਤੇ ਨਾ ਪੇਟ ਭਰਦੇ ਪਏ ਹਾਂ। ਸਭ ਤੋਂ ਜਿਹੜੀ ਲਾਸਟ ਚੀਜ਼ ਖਾਈ ਦੀ ਅਸੀਂ ਪਹਿਲਾਂ ਖਾਂਦੇ ਪਏ ਹਾਂ। ਵੇਖੋ ਸਾਰੇ ਜਾਣੇ ਅਸੀਂ ਮੂੰਹ ਮਾਰਦੇ ਪਏ ਹਾਂ, ਸ਼ੈਲੀ ਨੂੰ ਛੱਡ ਕੇ। ਵਿਸ਼ਾਲ ਮਾਰ ਲਾ ਮੂੰਹ ਕਈ ਗੱਲ ਨੇ, ਤੁਹਾਨੂੰ ਭੁੱਖ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹਰ ਇੱਕ ਬੰਦੇ ਨੇ ਚਾਰ ਦੇ ਪਿਆਜ਼ ਵਿੱਚ ਪਾ ਲਏ ਤਾ ਜੀ ਪਲੇਟਾਂ 'ਚ। ਪਹਿਲੇ ਸੌਂਫ ਨੂੰ ਇਹਨਾਂ ਨੇ ਮੱਤ ਦਿੱਤੀ ਹੈ ਚੰਗੀ ਤਰ੍ਹਾਂ, ਚਾਰ ਨੂੰ ਦਿੰਦੇ ਪਏ ਜੇ ਸਾਰੇ ਜਾਣੇ। ਡਿਨਰ ਆ ਗਿਆ ਆ, ਨਾਲ ਆਈ ਆ ਪਨੀਰ ਮਸਾਲਾ, ਦਾਲ ਮੱਖਣੀ ਨਾਲ ਫੁਲਕੇ। ਅਤੇ ਸਾਰੇ ਜਣੇ ਛੱਕ ਰਹੇ ਆ ਮੇਰੇ ਭਰਾ, ਅਸੀਂ ਵੀ ਕਰਦੇ ਹਾਂ ਸ਼ੁਰੂ। ਖਾਣਾ ਛੱਕ ਲਿਆ ਆ, ਖਾਣਾ ਬਹੁਤ ਹੀ ਟੇਸਟ ਆ, ਮਜ਼ਾ ਆਇਆ ਖਾਣ ਦਾ। ਹੁਣ ਚੱਲਦੇ ਹਾਂ ਘਰ ਨੂੰ, ਅੰਦਰ ਆਉਣ ਵੇਲੇ ਔਰ ਬਾਹਰ ਜਾਣ ਵੇਲੇ ਕਿਉਂ ਵਿਸ਼ਾਲ ਬੈਲ ਮਾਰਨੀ ਬਹੁਤ ਜ਼ਰੂਰੀ ਆ, ਇਸ ਕਰਕੇ ਦੁਬਾਰਾ ਆਵਾਂਗੇ। ਇਸ ਮੱਟੂ ਸਾਹਿਬ ਵੀ ਬੈਲ ਮਾਰਨਗੇ ਕਿਉਂਕਿ ਦੁਬਾਰਾ ਆਉਣਾ ਫਿਰ। ਮੱਟੂ ਸਾਹਿਬ ਬੈਲ ਮਾਰੋ, ਚਲੋ ਜੀ। ਕੀ ਕਰਦੇ ਪਏ ਹੋ? ਟੀਵੀ ਦੇਖਦੇ ਪਏ ਹੋ? ਪੂਜਾ ਕੀ ਹਾਲ ਆ? ਤੇ ਗੁੱਡ ਬਾਏ ਗਾਈਸ, ਹੁਣ ਘਰ ਆ ਗਏ ਹਾਂ। ਮਿਲਦੇ ਹਾਂ ਕੱਲ੍ਹ ਇੱਕ ਅੱਛੇ ਬਲੌਗ ਦੇ ਨਾਲ। ਅਤੇ ਤੁਹਾਨੂੰ ਮੇਰਾ ਬਲੌਗ ਅੱਛਾ ਲੱਗਾ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਹਾਰਦਿਕ ਸੁਖਮਿਤ ਰਾਏ ਬਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਬਾਏ।